हाँ जी प्यारे बच्चों, जिवें कि तुसीं जानते हो आपां पंजाब जीके कर रहे हैं। अज आपां पंजाब जीके दे विच कर रहे हैं पंजाब दे उद्योग ते पंजाब दे उद्योगां दे विच जिहड़े ऑब्जेक्टिव या क्वेश्चन ने आपां उहदे विच करांगे। बहुता तां पंजाब दे विच ज़्यादा जिहड़ा उद्योग दे तौर ते इह सूबा जिहड़ा बहुत ज़्यादा डिवेलप नहीं होया क्योंकि इह खेती प्रधान सूबा है, ठीक है। पर फिर भी जिन्ने का उद्योग पंजाब दे विच हैगे ने उहदे विचों एक दो क्वेश्चन पंजाब दी जीके दे लई आ जांदा, ठीक है। चलो आपां शुरू करदे हां। पहला क्वेश्चन है, पंजाब विच रेल कोच फैक्टरी किथे है? पंजाब दे विच रेल कोच फैक्टरी किथे स्थित है जी? अपना ये पहला क्वेश्चन है जी, ठीक है। रेल कोच फैक्टरी जी कपूरथले दे विच, ठीक है। दूसरा क्वेश्चन है, फर्नीचर उद्योग पंजाब विच किथे स्थित है? फर्नीचर उद्योग जी, फर्नीचर उद्योग किथे है जी? करतारपुर, ठीक है। याद रखियो करतारपुर। जो फर्नीचर की गल आउंदी है मैं तुहानूं पहलां भी दस चुका हाँ कि हिमालय के नाल लगते जिहड़े जिले ने, है ना, तो शिवालिक दियां पहाड़ियां के नेड़े दे उत्थे ज़्यादातर फॉरैसट पाया जाता दरख्त ने, तो जिथे ज़्यादा दरख्त ने मोस्टली है भी फर्नीचर का कम भी उत्थे ज़्यादा होगा, ठीक है। तो मलोट आ जिहड़ा इह तां छिपदे दा आ गया, है ना, राजपुरा मोहाली, मोहाली अर्बनाइज्ड स्टेट है, सॉरी डिस्ट्रिक्ट है, ठीक है। अगे आ गया अपनी कोल पंजाब विच सब तो वड्डा कार बाजार कित्थे लगदा है? कारां दी मंडी पुछ रहा पंजाब दे विच सब तो वध कित्थे है जी? इहदा अपने कोल आंसर है जी मलोट। मलोट दे विच सब तो वध कार बाजार लगदा है जी। नैक्सट क्वेश्चन देखते हैं जी बेटे आप। पंजाब विच एशिया का सब तो वड्डा हौजरी उद्योग कित्थे स्थित है जी? हौजरी का समान पूछा जा रहा है जी, पंजाब विच एशिया का सब तो वड्डा हौजरी का समान कित्थे मिलता जी? इहदा अपने कोल आंसर है जी लुधियाना, ठीक है। नैक्सट क्वेश्चन है जी, स्वराज ट्रैक्टर बनाउण दा कारखाना कित्थे है? स्वराज ट्रैक्टर बनाउण दा कारखाना कित्थे है? स्वराज ट्रैक्टर बनाउण दा जिहड़ा कारखाना जी, ये हैगा अपना मोहाली दे विच 855 ट्रैक्टर ने जिहड़े स्वराज, वो कित्थे ने? मोहाली च। होवे जी स्वराज जहाज मेरा, अक्सर ही तुसीं सुणदे हो पंजाब दे विच। हीरो साइकिल फैक्टरी पंजाब विच कित्थे स्थित है? हीरो साइकिल फैक्टरी पंजाब च कित्थे स्थित है जी? हीरो दा जिहड़ा साइकिल है जी, साइकिल हीरो, वो पंजाब च जां इंडिया च ही नहीं, वो एशिया दे विच पूरे वर्ल्ड दे विच जांदा जी, उहदी विक्री ये लुधियाने दे विच है जी। आंसर अपना लुधियाना। पंजाब विच कंबाइन मशीन बनाउण दा प्रमुख कारखाना कित्थे है जी? पंजाब दे विच कंबाइनां दीआं जिहड़ी मशीनां बनाउण दा कारखाना आ मोहाली दे विच बनदा जी। पंजाब विच सिलाई मशीनां बनाउण दा प्रमुख कारखाना कित्थे है? पंजाब दे विच जिहड़ियां सिलाई वालियां लेडीज मशीनां ने वो अपने हुंदियां ने जी लुधियाने जी। एशिया विच सब तों वड्डी खेड खेडां दा समान बनाउण वाली मंडी, एशिया दे विच खेडां दा जिहड़ा समान बनदा है हॉकी तों लैके जलंधर जी। देखो एक चीज़ तुसीं नोट कर लियो, मैं कहा सी भी दुआबे एरिए दे विच लक्कड़ का ज़्यादा काम होंदा क्योंकि हुशियारपुर एरिया जरा वो जंगली है, उत्थे लक्कड़ बहुत ज़्यादा मिलती है, बाकी जम्मू चो आ जाती है, नेड़े पैंदा पठानकोट विच दी वो भी रस्ता। तो जलंधर होया करतारपुर होया आपां पहलां भी करिया सी, तां मोस्टली खेडां दा समान तां जलंधर पहले नंबर ते ही ने, ते थोड़ा जिहा लॉजिक लाया करो, ठीक है। नैक्सट क्वेश्चन अपना, हाँ जी, रेलवे इंजन ਲਈ ਕੁੱਲ ਪੁਰਜੇ ਬਣਾਉਣ ਦਾ ਕਾਰਖਾਨਾ ਕਿੱਥੇ ਹੈ ਜੀ? ਇੰਜਣ ਦੀ ਗੱਲ ਹੋ ਰਹੀ ਹੈ ਜੀ ਰੇਲਵੇ ਇੰਜਣ ਦੀ, ਤਾਂ ਰੇਲਵੇ ਇੰਜਣ ਕਿੱਥੇ ਹੈ ਜੀ? ਇਹਦੇ ਪੁਰਜੇ ਪਟਿਆਲੇ ਦੇ ਵਿੱਚ ਬਣਦੇ ਆ। ਪੰਜਾਬ ਵਿੱਚ ਸਭ ਤੋਂ ਵੱਡਾ ਟਰੈਕਟਰ ਬਾਜ਼ਾਰ ਕਿੱਥੇ ਲੱਗਦਾ? ਟਰੈਕਟਰਾਂ ਦੀ ਮੰਡੀ ਪੁੱਛੀ ਜਾਂਦੀ ਹੈ ਜੀ, ਇਹ ਲੱਗਦੀ ਹੈ ਜੀ ਮੋਗੇ ਦੇ ਵਿੱਚ। ਕਾਰਾਂ ਦੀ ਮੰਡੀ ਮਲੋਟ ਸਭ ਤੋਂ ਵੱਡੀ ਹੈ, ਟਰੈਕਟਰਾਂ ਦੀ ਕਿੱਥੇ ਆ? ਮੋਗੇ ਦੇ ਵਿੱਚ ਆ ਜੀ। ਨੈਕਸਟ ਕੁਐਸਚਨ, ਪੰਜਾਬ ਵਿੱਚ ਕੰਪਿਊਟਰ ਕਿੱਥੇ ਬਣਾਏ ਜਾਂਦੇ ਹਨ? ਇਹ ਚੀਜ਼ ਇੱਕ ਯਾਦ ਰੱਖਿਓ ਕਿ ਜਿਹੜਾ ਮੋਹਾਲੀ ਜ਼ਿਲ੍ਹਾ ਹੈ ਉਹ ਦੋ ਤਿੰਨ ਚੀਜ਼ਾਂ ਦੇ ਲਈ ਬਹੁਤ ਮਸ਼ਹੂਰ ਹੈ। ਇੱਕ ਤਾਂ ਆਈਟੀ ਸੈਕਟਰ ਦੇ ਵਿੱਚ ਮੋਹਾਲੀ ਦਾ ਬਹੁਤ ਵੱਡਾ ਯੋਗਦਾਨ ਹੈ, ਅਤੇ ਦੂਸਰਾ ਮੈਡੀਸਨ ਹੈ ਜਿਹੜੀ,
ਕਈ ਮਤਲਬ ਮੈਡੀਸਨਾਂ ਨੇ ਜਿਵੇਂ ਰਣਬੈਕਸੀ ਵਗੈਰਾ ਹੈ ਨਾ, ਅਤੇ ਇਹ ਬਹੁਤ ਸਾਰੀਆਂ ਮਤਲਬ ਮੇਨ ਜਿਹੜੀਆਂ ਇਹਨਾਂ ਦੀਆਂ ਬ੍ਰਾਂਚਾਂ ਨੇ, ਫੈਕਟਰੀਆਂ ਨੇ, ਉਹ ਕਿੱਥੇ ਆ? ਮੋਹਾਲੀ ਦੇ ਵਿੱਚ ਆ ਜੀ। ਆਪਣਾ ਆਂਸਰ ਕੀ ਬਣਿਆ? ਮੋਹਾਲੀ ਜੀ। ਪੰਜਾਬ ਵਿੱਚ ਭਾਰਤ ਦਾ ਪਹਿਲਾ ਨਿਊਕਲੀਅਰ ਇੰਡਸਟਰੀਅਲ ਕੰਪਲੈਕਸ ਕਿੱਥੇ ਆ ਜੀ? ਨਿਊਕਲੀਅਰ ਇੰਡਸਟਰੀਅਲ ਕੰਪਲੈਕਸ ਆ ਜਿਹੜਾ ਜੀ ਆਪਣਾ ਪਹਿਲਾ, ਇਹ ਥੋੜ੍ਹਾ ਚਿਰ ਹੋਇਆ ਬਣੇ ਨੂੰ, ਗੋਇੰਦਵਾਲ ਸਾਹਿਬ ਜੀ। ਪੰਜਾਬ ਵਿੱਚ ਬਿਸਕੁਟ ਬਣਾਉਣ ਦਾ ਸਭ ਤੋਂ ਵੱਡਾ ਕਾਰਖਾਨਾ ਕਿੱਥੇ ਆ ਜੀ? ਇਹ ਰਾਜਪੁਰੇ ਦੇ ਵਿੱਚ ਆ ਜੀ, ਬਿਸਕੁਟ ਬਣਾਉਣ ਦਾ ਕਾਰਖਾਨਾ। ਪੰਜਾਬ ਸਭ ਤੋਂ ਵੱਧ ਕਿਹੜੀ ਵਸਤੂ ਦਾ ਨਿਰਯਾਤ ਕਰਦਾ ਜੀ? ਨਿਰਯਾਤ ਪੁੱਛਿਆ ਜੀ ਉਹਨੇ, ਹੌਜਰੀ ਉਦਯੋਗ ਜੀ। ਜੇ ਵੈਸੇ ਚਾਵਲ ਵੀ ਹੈ ਆਪਣੇ ਕੋਲ ਹੈ ਨਾ, ਕਿਉਂਕਿ ਚਾਵਲ ਦੇ ਵਿੱਚ ਵੀ ਪੰਜਾਬ ਆ ਜਿਹੜਾ ਸੈਂਟਰ ਪੋਲ ਦੇ ਵਿੱਚ ਕਾਫੀ ਯੋਗਦਾਨ ਪਾਉਂਦਾ, ਲਗਭਗ ਪੰਜਵਾਂ ਛੇਵਾਂ ਹਿੱਸਾ ਜਿਹੜਾ ਇੰਡੀਆ ਦਾ ਸੈਂਟਰ ਪੋਲ 'ਚ ਜਾਂਦਾ, ਪੰਜਵਾਂ ਹਿੱਸਾ ਉਹ ਪੰਜਾਬ ਹੀ ਦਿੰਦਾ, ਪੰਜਵਾਂ ਛੇਵਾਂ ਹਿੱਸਾ, ਠੀਕ ਹੈ। ਪਰ ਹੌਜਰੀ ਉਦਯੋਗ ਆ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਵੀ ਜਾਂਦਾ ਜੀ ਪੰਜਾਬ ਦਾ। ਪੰਜਾਬ ਵੱਲੋਂ ਖੇਡਾਂ ਦਾ ਸਮਾਨ ਸਭ ਤੋਂ ਜ਼ਿਆਦਾ ਕਿਹੜੇ ਦੇਸ਼ ਨੂੰ ਨਿਰਯਾਤ ਕੀਤਾ ਜਾਂਦਾ ਜੀ? ਖੇਡਾਂ ਦੇ ਸਮਾਨ ਦੀ ਗੱਲ ਹੁੰਦੀ ਹੈ ਜੀ, ਤਾਂ ਸਾਡਾ ਪਹਿਲਾਂ ਤੋਂ ਹੀ ਜਿਹੜਾ ਇੱਥੇ ਆਉਣ ਕਾਰਨ ਮੋਹ ਪਿਆਰਾ ਜਿਹੜਾ ਅੰਗਰੇਜ਼ਾਂ ਨਾਲ ਰਿਹਾ ਜੀ, ਇਸ ਕਰਕੇ ਅੰਗਰੇਜ਼ਾਂ ਨੇ ਖੇਡਣ ਦਾ ਬਹੁਤ ਸ਼ੌਂਕ ਸੀਗਾ, ਤਾਂ ਇੱਥੋਂ ਦੀ ਲੱਕੜ ਤੋਂ ਵਾਕਫ ਨੇ, ਇਸ ਕਰਕੇ ਸਾਡਾ ਕਾਫੀ ਹੁੰਦਾ ਜੀ। ਬਿਜਲੀ ਦੀ ਖਪਤ ਵਿੱਚ ਪੰਜਾਬ ਦਾ ਭਾਰਤ ਵਿੱਚ ਕਿੰਨਵਾਂ ਸਥਾਨ ਹੈ? ਬਿਜਲੀ ਦੀ ਖਪਤ ਕਹਿ ਰਹੇ ਨੇ ਜੀ, ਪਹਿਲਾ ਸਥਾਨ ਹੈ ਜੀ ਬਿਜਲੀ ਦੀ ਖਪਤ ਦੇ ਵਿੱਚ। ਇੱਥੇ ਇੰਡਸਟਰੀ 'ਚ ਵਿੱਚ ਵੀ ਬਿਜਲੀ ਲੱਗਦੀ ਹੈ, ਐਗਰੀਕਲਚਰ ਸੈਕਟਰ 'ਚ ਬਿਜਲੀ ਬਹੁਤ ਲੱਗਦੀ ਆ ਅਦਰ ਸਟੇਟਾਂ ਦੇ ਮੁਕਾਬਲੇ, ਠੀਕ ਹੈ, ਅਤੇ ਘਰ ਦੇ ਵਿੱਚ ਤਾਂ ਲੱਗਣੀ ਹੈ ਜੀ। ਪੰਜਾਬ ਦਾ ਉਦਯੋਗਿਕ ਖੇਤਰ ਵਿੱਚ ਪਛੜੇਪਣ ਦਾ ਪ੍ਰਮੁੱਖ ਕਾਰਨ ਕੀ ਹੈ? ਉਦਯੋਗ ਦੇ ਵਿੱਚ ਪੰਜਾਬ ਪਿੱਛੇ ਕਿਉਂ ਹੈ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਪੰਜਾਬ ਉਦਯੋਗ ਦੇ ਵਿੱਚ ਇੰਡੀਆ ਦੇ ਵਿੱਚ ਗੁਜਰਾਤ, ਮਹਾਰਾਸ਼ਟਰ, ਤਾਮਿਲਨਾਡੂ, ਆਂਧਰਾ ਪ੍ਰਦੇਸ਼ ਇਹ ਸਟੇਟ ਸਾਡੇ ਤੋਂ ਅੱਗੇ ਨੇ, ਸਮਝ ਲੱਗੇ, ਅਸੀਂ ਬਹੁਤ ਪਿੱਛੇ ਫਿਰਦੇ ਹਾਂ। ਇਹਦਾ ਕਾਰਨ ਇਹ ਹੈ ਜੀ, ਇੱਕ ਜਿਹਦਾ ਜਿਹੜਾ ਮੇਨ ਕਾਰਨ ਹੈ ਉਹ ਹੈਗਾ ਇੰਟਰਨੈਸ਼ਨਲ ਬਾਉਂਡਰੀ ਜੀ। ਸਾਡੇ ਨਾਲ ਜਿਹੜੀ ਸਰਹੱਦ ਲੱਗਦੀ ਹੈ ਦੇਸ਼ ਦੀ, ਅਤੇ ਜਿਹਦੇ ਨਾਲ ਸਾਡਾ ਕੋਈ ਬਹੁਤਾ ਜ਼ਿਆਦਾ ਵਪਾਰ ਵੀ ਨਹੀਂ ਹੁੰਦਾ, ਸਮਝ ਲੱਗੇ ਗੱਲ, ਤਾਂ ਜਿਹੜੇ ਡਿਵੈਲਪ ਹੋਣ ਦਾ ਹੁੰਦਾ ਵੀ ਜਿਹੜੇ ਰਾਹੀਂ ਸਮੁੰਦਰ ਆ, ਜਿਵੇਂ ਸਮੁੰਦਰ ਰਾਹੀਂ ਟਰਾਂਸਪੋਰਟੇਸ਼ਨ ਵਧੀਆ ਹੋ ਜਾਂਦੀ ਹੈ, ਸੌਖੀ ਹੋ ਜਾਂਦੀ ਹੈ, ਆਸਾਨੀ ਨਾਲ ਹੋ ਜਾਂਦੀ ਹੈ ਨਾ, ਪਾਣੀ ਵਾਲੇ ਜਹਾਜ਼ਾਂ ਰਾਹੀਂ, ਠੀਕ ਹੈ, ਸ਼ਿਪ ਰਾਹੀਂ ਟਰਾਂਸਪੋਰਟੇਸ਼ਨ ਸੌਖੀ ਹੁੰਦੀ ਹੈ, ਇਸ ਕਰਕੇ ਅਸੀਂ ਤਾਂ ਸਰਹੱਦੀ ਇਲਾਕਾ, ਇਸ ਕਰਕੇ ਸਾਡੇ ਨਾਲ ਉਦਯੋਗ ਉਹਨਾਂ ਵਿਕਸਿਤ ਨਹੀਂ ਹੋ ਸਕਿਆ। ਬਾਹਰੋਂ ਕੋਈ ਚੀਜ਼ ਕੱਚਾ ਮਾਲ ਰੋ ਮਟੀਰੀਅਲ ਮੰਗਾਉਣਾ, ਉਹ ਵੀ ਨਹੀਂ ਪੰਜਾਬ ਦੇ ਵਿੱਚ ਛੇਤੀ ਛੇਤੀ ਪਹੁੰਚਦਾ, ਠੀਕ ਹੈ, ਅਤੇ ਤਿਆਰ ਮਾਲ ਨੂੰ ਮੰਡੀਕਰਨ ਕਰਨਾ ਇੰਟਰਨੈਸ਼ਨਲ ਲੈਵਲ 'ਤੇ ਉਹ ਵੀ ਨਹੀਂ ਹੁੰਦਾ ਜੀ, ਠੀਕ ਹੈ। ਪੰਜਾਬ ਦਾ ਪ੍ਰਮੁੱਖ ਖਣਿਜ ਪਦਾਰਥ ਕਿਹੜਾ ਜੀ? ਨਾ ਤਾਂ ਲੋਹਾ ਹੁੰਦਾ, ਨਾ ਅਬਰਕ ਹੁੰਦਾ ਜੀ, ਬਾਕਸਾਈਟ ਅਤੇ ਸਾਲਟ ਪੀਟਰ, ਇਹਨਾਂ ਦੋਵਾਂ 'ਚੋਂ ਆਂਸਰ ਹੋਊਗਾ ਆਪਣਾ ਸਾਲਟ ਪੀਟਰ ਜੀ। ਪੰਜਾਬ ਦੀ ਸਭ ਤੋਂ ਵੱਡੀ ਸ਼ੂਗਰ ਮਿੱਲ ਕਿੱਥੇ ਹੈ ਜੀ? ਸ਼ੂਗਰ ਮਿੱਲ ਦੀ ਗੱਲ ਹੋ ਰਹੀ ਹੈ, ਦੇਖੋ ਸ਼ੂਗਰ ਮਿੱਲ ਦੇ ਕਾਫੀ ਕਰੰਟ ਦੇ ਵਿੱਚ ਵੀ ਡਿਸਪਿਊਟ ਇਸ ਚੀਜ਼ ਦਾ ਰਿਹਾ, ਠੀਕ ਹੈ, ਕਿ ਕਈ ਦੋ ਨੰਬਰ ਦੇ ਵਿੱਚ ਕੰਮ ਨੇ ਜਿਹੜੇ ਸ਼ੂਗਰ ਮਿੱਲਾਂ ਦੇ ਹੈਗੇ ਨੇ, ਪਰ ਪਹਿਲਾਂ ਤੋਂ ਜਿਹੜਾ ਗੰਨਾ ਕਮਾਦ ਆ ਇਹ ਦੁਆਬੇ ਏਰੀਏ ਦੇ ਵਿੱਚ ਜ਼ਿਆਦਾ ਲਾਇਆ ਜਾਂਦਾ ਸੀਗਾ, ਰੋਪੜ ਦੁਆਬੇ ਦਾ ਇੱਧਰ ਦਾ ਜਿਹੜਾ ਏਰੀਆ ਸੀ ਉੱਥੇ ਜ਼ਿਆਦਾ ਹੁੰਦਾ ਸੀਗਾ, ਤਾਂ ਇਹ ਜਦੋਂ ਖਾੜਕੂਵਾਦ ਦੀ ਲਹਿਰ ਆਈ ਹੈ 93 ਦੇ ਵਿੱਚ, ਉਸ ਟਾਈਮ ਫਿਰ ਇੱਕ ਪਨਾਹ ਸੀਗੀ ਜਿਹਦੇ ਕਾਰਨ ਉਹਨਾਂ ਨੇ ਸਾਰੇ ਕਮਾਦ ਨੂੰ ਸਾਫ਼ ਕੀਤਾ, ਗੌਰਮੈਂਟ ਨੇ ਪ੍ਰਾਈਜ਼ ਦੇਣਾ ਘਟਾ ਤਾ, ਲੋਕਾਂ ਨੇ ਹੌਲੀ ਹੌਲੀ ਜ਼ਿਮੀਂਦਾਰਾਂ ਨੇ ਕਿਸਾਨਾਂ ਨੇ ਬੀਜਣਾ ਬੰਦ ਕਰਤਾ, ਤਾਂ ਸ਼ੂਗਰ ਮਿੱਲ ਫਿਰ ਉਸ ਏਰੀਏ ਦੇ ਵਿੱਚ ਹੀ ਅੱਜ ਵੀ ਉਸ ਏਰੀਏ ਦੇ ਵਿੱਚ ਹੀ ਰਹੂਗੀ, ਠੀਕ ਹੈ। ਤਾਂ ਆਪਣਾ ਆਂਸਰ ਕੀ ਆ? ਮੋਰਿੰਡਾ ਜੀ। ਵੇਰਕਾ ਮਿਲਕ ਪਲਾਂਟ ਕਿੱਥੇ ਆ ਜੀ? ਵੇਰਕਾ ਮਿਲਕ ਪਲਾਂਟ ਕਿੱਥੇ ਆ? ਬਹੁਤ ਇੰਪੋਰਟੈਂਟ ਆ ਜੀ, ਅੰਮ੍ਰਿਤਸਰ ਵਿੱਚ ਜੀ, ਨੈਸਲੇ ਮੋਗੇ 'ਚ ਆ, ਅਤੇ ਵੇਰਕਾ ਦਾ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ ਜੀ। ਪੰਜਾਬ ਵਿੱਚ ਸਭ ਤੋਂ ਵੱਡਾ ਮਿਲਕ ਪਲਾਂਟ ਕਿੱਥੇ ਆ ਜੀ? ਪੰਜਾਬ ਵਿੱਚ ਸਭ ਤੋਂ ਵੱਡਾ ਮਿਲਕ ਪਲਾਂਟ ਕਿੱਥੇ ਆ ਜੀ? ਮੋਗਾ ਦੇ ਵਿੱਚ, ਨੈਸਲੇ ਦਾ ਜੀ, ਵੈਸੇ ਗੁਜਰਾਤ ਦੀ ਇਹ ਕੰਪਨੀ। ਪੰਜਾਬ ਦੀ ਇਲੈਕਟ੍ਰੋਨਿਕ ਨਗਰੀ ਕਿਸ ਨੂੰ ਕਿਹਾ ਜਾਂਦਾ? ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਸੀਗਾ, ਮੋਹਾਲੀ ਜੀ।
ਪੰਜਾਬ ਵਿੱਚ ਬਨਾਵਟੀ ਰੇਸ਼ੇ ਤੋਂ ਕੱਪੜੇ ਬਣਾਉਣ ਦਾ ਪ੍ਰਮੁੱਖ ਕੇਂਦਰ ਕਿੱਥੇ ਹੈ? ਬਨਾਵਟੀ ਰੇਸ਼ੇ ਤੋਂ ਕੱਪੜੇ ਬਣਾਉਣ ਦਾ ਪ੍ਰਮੁੱਖ ਜਿਹੜਾ ਕੇਂਦਰ ਹੈ ਉਹ ਕਹਿੰਦਾ ਕਿੱਥੇ ਹੈ ਜੀ? ਉਹ ਹੈ ਜੀ ਅੰਮ੍ਰਿਤਸਰ ਦੇ ਵਿੱਚ। ਕੱਪੜੇ ਨੂੰ ਲੈ ਕੇ ਅੰਮ੍ਰਿਤਸਰ ਦਾ ਸਾਰੇ ਜ਼ਿਲ੍ਹਿਆਂ ਦੇ ਨਾਲੋਂ ਅੱਗੇ ਰਹਿਣਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਹੈ ਨਾ ਇਹ ਸਿਲਕ ਰੂਟ ਦੇ ਨਜ਼ਦੀਕ ਸੀਗਾ। ਦੂਸਰਾ ਇਹ ਲਾਹੌਰ ਪਿਸ਼ਾਵਰ ਵਾਲੇ ਰੋਡ 'ਤੇ ਪੈਂਦਾ ਸੀ ਅੰਮ੍ਰਿਤਸਰ, ਵਪਾਰਕ ਕੇਂਦਰ ਰਿਹਾ ਅੰਮ੍ਰਿਤਸਰ। ਲਾਹੌਰ ਅਤੇ ਅੰਮ੍ਰਿਤਸਰ ਇਹ ਕੱਪੜੇ ਦੇ ਵਿੱਚ ਬਹੁਤ ਵਪਾਰ ਕੇਂਦਰ ਸੀ, ਬਾਕੀ ਜੰਮੂ ਨਾਲ ਜੁੜਦੇ ਸੀਗੇ ਇਹ। ਅੰਮ੍ਰਿਤਸਰ ਵਿੱਚ ਦੀ ਜੰਮੂ ਦਾ ਰਸਤਾ ਸੀ। ਪੰਜਾਬ ਵਿੱਚ ਸ਼ੀਸ਼ਾ ਉਦਯੋਗ ਦਾ ਪ੍ਰਮੁੱਖ ਕੇਂਦਰ ਕਿੱਥੇ ਹੈ ਜੀ? ਸ਼ੀਸ਼ਾ ਉਦਯੋਗ ਪੰਜਾਬ ਦੇ ਵਿੱਚ ਕਿੱਥੇ ਹੈ ਜੀ? ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਆਪਣਾ ਆਂਸਰ ਹੈ ਜੀ। ਪੰਜਾਬ ਵਿੱਚ ਕੋਲਾ ਆਧਾਰਿਤ ਤਾਪ ਬਿਜਲੀ ਘਰ ਕਿੱਥੇ ਹੈ ਜੀ? ਦੇਖੋ ਕੋਲੇ ਨਾਲ ਤਾਂ ਕਈ ਨੇ ਹੈ ਨਾ, ਥਰਮਲ ਪਲਾਂਟ ਲਹਿਰੇ ਗਾਗੇ, ਤਲਵੰਡੀ, ਬਠਿੰਡੇ ਹੈ ਨਾ, ਰਾਜਪੁਰੇ, ਪਰ ਇਹਨਾਂ ਦੇ ਵਿੱਚ ਆਪਸ਼ਨ ਹੀ ਹੈ ਨਹੀਂ ਗੀ ਕੋਈ। ਠੀਕ ਹੈ, ਇੱਕੋ ਹੀ ਆਪਸ਼ਨ ਹੈ ਰੋਪੜ ਜੀ, ਬਹੁਤ ਵੱਡਾ ਥਰਮਲ ਹੈ। ਬਾਕੀ ਜਿਹੜੇ ਹੈਗੇ ਨੇ ਇਹ ਦੋਨੇ ਇੱਥੇ ਤਾਂ ਕੋਈ ਹੈ ਨਹੀਂ, ਵੈਸੇ ਹੀ ਪਾਤਾ ਹੈ, ਤਾਂ ਇਹਨਾਂ ਦੋਵਾਂ ਦੇ ਵਿੱਚ ਹਾਈਡਰਲ ਪਾਵਰ ਹੈ ਜੀ, ਸ਼ਾਹਪੁਰ ਅਤੇ ਮੁਕੇਰੀਆਂ 'ਚ। ਪੰਜਾਬ ਸਰਕਾਰ ਵੱਲੋਂ ਪਹਿਲੀ ਉਦਯੋਗਿਕ ਨੀਤੀ ਦੀ ਘੋਸ਼ਣਾ ਕਦੋਂ ਕੀਤੀ ਗਈ ਜੀ? ਪਹਿਲੀ ਉਦਯੋਗਿਕ ਨੀਤੀ 1978 ਦੇ ਵਿੱਚ ਕੀਤੀ ਗਈ ਹੈ ਜੀ। ਪੰਜਾਬ ਰਾਜ ਉਦਯੋਗਿਕ ਵਿਕਾਸ ਨਿਗਮ ਦੀ ਸਥਾਪਨਾ ਕਦੋਂ ਕੀਤੀ ਗਈ ਹੈ ਜੀ? ਵਿਕਾਸ ਨਿਗਮ ਦੀ ਸਥਾਪਨਾ, ਪੰਜਾਬ ਉਦਯੋਗਿਕ ਵਿਕਾਸ ਨਿਗਮ ਜਦੋਂ ਪੰਜਾਬ ਬਣਿਆ 66 ਦੇ ਵਿੱਚ। ਉਦਯੋਗੀਕਰਨ ਪੱਖੋਂ ਸਭ ਤੋਂ ਵਿਕਸਿਤ ਜ਼ਿਲ੍ਹਾ ਕਿਹੜਾ ਹੈ? ਉਦਯੋਗ ਦੇ ਪੱਖੋਂ ਦੇਖੋ ਲੁਧਿਆਣਾ ਜੀ, ਇੰਡਸਟਰੀ ਦੇ ਲਈ, ਪ੍ਰਦੂਸ਼ਣ ਦੇ ਲਈ ਮੰਨਿਆ ਪਰਵਾਨਿਆ ਜ਼ਿਲ੍ਹਾ ਲੁਧਿਆਣਾ, ਪਾਪੂਲੇਸ਼ਨ ਪੱਖੋਂ ਪਹਿਲੇ ਨੰਬਰ 'ਤੇ ਹੈ, ਏਰੀਏ ਪੱਖੋਂ ਪਹਿਲੇ ਨੰਬਰ 'ਤੇ ਹੈ। ਠੀਕ ਹੈ, ਅਤੇ ਇੱਕ ਚੀਜ਼ ਹੋਰ, ਵਿਧਾਨ ਸਭਾ ਸੀਟਾਂ ਨਵਾਂ ਨਵਾਂ ਹੁਣੇ ਇਲੈਕਸ਼ਨ ਹੋ ਕੇ ਹਟਿਆ, ਇਹ ਪੁੱਛ ਲੈਣ ਕਿਹੜੇ ਜ਼ਿਲ੍ਹੇ ਸਭ ਤੋਂ ਵੱਧ ਨੇ, ਤਾਂ ਲੁਧਿਆਣੇ ਦੇ ਵਿੱਚ ਵਿਧਾਨ ਸਭਾ ਸੀਟਾਂ ਦੇ ਵੀ ਜ਼ਿਆਦਾ ਨੇ। ਪੰਜਾਬ ਸਭ ਤੋਂ ਵੱਧ ਬਿਜਲੀ ਦਾ ਉਪਯੋਗ ਕਿਹੜੇ ਖੇਤਰ ਵਿੱਚ ਕਰਦਾ ਜੀ? ਸਭ ਤੋਂ ਵੱਧ ਬਿਜਲੀ ਪੰਜਾਬ ਦੀ ਕਿੱਥੇ ਲੱਗਦੀ ਹੈ ਜੀ? ਕਈਆਂ ਨੂੰ ਭੁਲੇਖਾ ਹੁੰਦਾ ਵੀ ਖੇਤੀਬਾੜੀ ਹੈ ਜਿਹੜੀ, ਆਹ ਆਪਣਾ ਆਂਸਰ ਹੋਊਗਾ। ਖੇਤੀਬਾੜੀ 'ਚ ਵੀ ਕਾਫੀ ਬਿਜਲੀ ਲੱਗਦੀ ਹੈ, ਪਰ ਫਿਰ ਵੀ ਨਹੀਂ, ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਕੀ ਆਉਂਦਾ? ਉਦਯੋਗ ਹੀ ਆਉਂਦਾ ਜੀ। ਉਦਯੋਗ 'ਚ ਖਪਤ ਬਹੁਤ ਜ਼ਿਆਦਾ ਆ, ਬਿਜਲੀ ਦੀ ਖਪਤ ਬਹੁਤ ਜ਼ਿਆਦਾ ਹੈ। ਪੰਜਾਬ ਦਾ ਭਾਰਤ ਵਿੱਚ ਪ੍ਰਤੀ ਵਿਅਕਤੀ ਬਿਜਲੀ ਦੇ ਉਪਭੋਗ ਵਿੱਚ 9ਵਾਂ ਸਥਾਨ ਹੈ ਜੀ, 9ਵਾਂ ਸਥਾਨ ਹੈ ਜੀ, ਪਹਿਲਾ ਸਥਾਨ ਹੈ, ਮਤਲਬ ਯੂਜ ਸਭ ਤੋਂ ਵੱਧ ਕਰਦੇ ਹਾਂ ਬਿਜਲੀ ਅਸੀਂ। ਪੰਜਾਬ ਵਿੱਚ ਬਿਜਲੀ ਦਾ ਸਭ ਤੋਂ ਵੱਧ ਉਪਭੋਗ ਕਿਹੜਾ ਜ਼ਿਲ੍ਹਾ ਕਰਦਾ ਜੀ? ਸਭ ਤੋਂ ਵੱਧ ਬਿਜਲੀ ਕਿਹੜੇ ਜ਼ਿਲ੍ਹੇ 'ਚ ਆ? ਜਦੋਂ ਪਹਿਲੇ ਨੰਬਰ 'ਤੇ ਪੰਜਾਬ 'ਚ ਇੰਡਸਟਰੀ 'ਚ ਸਭ ਤੋਂ ਵੱਧ ਬਿਜਲੀ ਲੱਗਦੀ ਹੈ, ਤਾਂ ਇੰਡਸਟਰੀ ਸਭ ਤੋਂ ਵੱਧ ਲੁਧਿਆਣੇ 'ਚ ਆ, ਆਂਸਰ ਆਪਣਾ ਲੁਧਿਆਣਾ ਹੋ ਗਿਆ ਜੀ। ਰੇਸ਼ਮੀ ਕੱਪੜਾ ਉਦਯੋਗ ਕਿਹੜੇ ਜ਼ਿਲ੍ਹੇ ਵਿੱਚ ਹੈ? ਰੇਸ਼ਮੀ ਕੱਪੜਾ ਉਦਯੋਗ ਕਿਹੜੇ ਜ਼ਿਲ੍ਹੇ ਵਿੱਚ ਹੈ ਜੀ? ਰੇਸ਼ਮੀ ਕੱਪੜਾ ਉਦਯੋਗ ਆ ਜਿਹੜਾ ਅੰਮ੍ਰਿਤਸਰ ਦੇ ਵਿੱਚ, ਪਹਿਲੇ ਦੱਸ ਚੁੱਕੇ, ਕੱਪੜੇ ਦੇ ਵਿੱਚ ਅੰਮ੍ਰਿਤਸਰ ਦਾ ਨੰਬਰ ਹੈਗਾ ਜੀ। ਪੰਜਾਬ ਦੀ ਕੁੱਲ ਆਮਦਨ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਉਦਯੋਗ ਤੋਂ ਪ੍ਰਾਪਤ ਹੁੰਦਾ ਜੀ? ਲਗਭਗ 14% ਜੀ। ਠੀਕ ਹੈ, ਜ਼ਿਆਦਾਤਰ ਪੰਜਾਬ ਦੀ ਆਮਦਨ ਕਿਤੋਂ ਆ? ਐਗਰੀਕਲਚਰ 'ਚੋਂ, ਖੇਤੀਬਾੜੀ ਜਾਂ ਸਹਾਇਕ ਧੰਦਿਆਂ ਤੋਂ ਜੀ। ਪੰਜਾਬ ਦਾ ਸਭ ਤੋਂ ਪੁਰਾਣਾ ਬਿਜਲੀ ਘਰ ਕਿਹੜਾ ਹੈ? ਸ਼ਾਹ ਨੰਨਣ ਪ੍ਰੋਜੈਕਟ ਹੈ ਜੀ, ਆਈ ਥਿੰਕ 1896 ਦੇ ਵਿੱਚ, ਇਹਦੇ ਆਸੇ ਪਾਸੇ ਜੇ ਹੈ ਨਾ, ਪਤਾ ਨਹੀਂ 85-86 ਹੈ ਕਿ 96 ਆ, ਪਰ ਇਹ ਇੰਨਾ ਪੁਰਾਣਾ ਹੈਗਾ, ਲਗਭਗ 125 ਸਾਲ ਹੋ ਗਏ। ਅਗਲਾ ਜੀ, ਸਹੀ ਜੋੜ ਮਿਲਾਓ, ਮਿਲਾਉਣੇ ਆ, ਆਂਸਰ ਦੇਣਾ ਸਟੀਲ ਉਦਯੋਗ ਜੀ। ਸਟੀਲ ਉਦਯੋਗ ਕਿੱਥੇ ਹੈ ਜੀ? ਗੋਬਿੰਦਗੜ੍ਹ ਜੀ। ਪਿੱਤਲ ਦੇ ਬਰਤਨ ਜੀ, ਬਟਾਲਾ, ਪਿੱਤਲ ਦੇ ਬਰਤਨਾਂ ਦੇ ਵਿੱਚ ਕੀ ਜੋ? ਬਟਾਲਾ ਜੀ। ਕਾਬਲੇ ਤੇ ਪੇਚ ਨਟ ਜਿਹੜੇ ਹੁੰਦੇ ਨੇ ਅੰਮ੍ਰਿਤਸਰ 'ਚ ਬਣਦੇ ਆ। ਬਿਜਲੀ ਦਾ ਸਮਾਨ ਜੀ, ਕਪੂਰਥਲਾ। ਠੀਕ ਹੈ, ਸਕਰੀਨ ਸ਼ੋਟ ਲੈ ਲਿਆ ਕਰੋ ਬੇਟੇ, ਜੇ ਕੋਈ ਕੁਐਸਚਨ ਤੁਹਾਨੂੰ ਲੱਗਦਾ।
ਪੰਜਾਬ ਸਰਕਾਰ ਨੂੰ ਸਭ ਤੋਂ ਵੱਧ ਆਮਦਨ ਕਿਹੜੇ ਕਰ ਤੋਂ ਹੁੰਦੀ ਹੈ? ਪੰਜਾਬ ਸਰਕਾਰ ਨੂੰ ਸਭ ਤੋਂ ਵੱਧ ਆਮਦਨ ਵਿਕਰੀ ਕਰ ਤੋਂ ਹੁੰਦੀ ਹੈ ਜੀ, ਸੇਲ ਟੈਕਸ ਜੀ। ਪੰਜਾਬ ਵਿੱਚ ਆਰਥਿਕ ਨਿਯੋਜਨ ਦੀ ਸਥਾਪਨਾ ਕਦੋਂ ਕੀਤੀ ਗਈ ਜੀ? 1972 'ਚ ਕੀਤੀ ਗਈ ਹੈ ਜੀ। ਰੇਲ ਕੋਚ ਫੈਕਟਰੀ ਕਪੂਰਥਲਾ ਕਿਸ ਤਰ੍ਹਾਂ ਦੇ ਉਦਯੋਗ ਆ ਜੀ? ਮਤਲਬ ਰੇਲ ਫੈਕਟਰੀ ਹੈ ਜਿਹੜੀ, ਇਹ ਸਰਕਾਰ ਦੀ ਹੈ ਜਾਂ ਸਾਂਝੇ ਖੇਤਰ ਦੀ ਹੈ, ਮਤਲਬ ਨਿੱਜੀ ਖੇਤਰ ਦੀ ਹੈ ਜਾਂ ਨਿੱਜੀ ਅਤੇ ਸਰਕਾਰ ਦੀ ਹੈ ਜਾਂ ਸਹਿਕਾਰੀ ਹੈ ਜੀ? ਤਾਂ ਇਹ ਆਪਣੇ ਕੋਲ ਕੀ ਹੈ ਜੀ, ਸਰਕਾਰ ਦੀ ਹੈ ਜੀ। ਰੇਲਵੇ ਦੇ ਵਿੱਚ ਮੈਟਰੋ ਜ਼ਰੂਰ ਪ੍ਰਾਈਵੇਟ ਹੋਈਆਂ ਨੇ, ਬਾਕੀ ਸਾਰਾ ਰੇਲਵਾ ਲਗਭਗ ਸਰਕਾਰ ਦੇ ਅਧੀਨ ਹੀ ਹੈ ਜੀ। ਆਪਣਾ ਲਾਸਟ ਕੁਐਸਚਨ ਹੈ, ਪੰਜਾਬ ਟਰੈਕਟਰਸ ਲਿਮਿਟਡ ਕਿਸ ਤਰ੍ਹਾਂ ਦੇ ਉਦਯੋਗ ਹੈ ਜੀ? ਪੰਜਾਬ ਟਰੈਕਟਰ ਲਿਮਿਟਡ ਕਿਸ ਤਰ੍ਹਾਂ ਦਾ ਉਦਯੋਗ ਹੈ ਜੀ? ਇਹ ਸਾਂਝੇ ਖੇਤਰ ਦਾ ਉਦਯੋਗ ਹੈ, ਸਰਕਾਰ ਦੀ ਇਹਦੇ ਵਿੱਚ ਹਿੱਸੇਦਾਰੀ ਹੁੰਦੀ ਹੈ, ਤਾਂ ਹੀ ਤਾਂ ਇਹਦੇ ਉੱਪਰ ਟਰੈਕਟਰਾਂ ਦੇ ਉੱਪਰ ਕਈ ਸਟੇਟਾਂ ਦੇ ਵਿੱਚ ਸਬਸਿਡੀਆਂ ਮਿਲ ਜਾਂਦੀਆਂ ਨੇ ਜੀ। ਅਤੇ ਇਹ ਤੁਹਾਨੂੰ ਪਿਆਰੇ ਬੱਚਿਓ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ, ਅਤੇ ਜੇ ਵਧੀਆ ਲੱਗਦਾ ਤਾਂ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਠੀਕ ਹੈ? ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਪੰਜਾਬ ਦੇ ਐਗਜ਼ਾਮਾਂ ਦੀ ਤਿਆਰੀ ਕਰਨੀ ਹੈ ਇਸੇ ਤਰੀਕੇ ਦੇ ਨਾਲ, ਸਮਝ ਲੱਗੇ, ਫ੍ਰੀ ਆਫ ਕੋਸਟ ਕਰਨੀ ਹੈ, ਇਸੇ ਤਰੀਕੇ ਦੇ ਨਾਲ ਕਰਨੀ ਹੈ, ਸਾਡੀ ਇੰਨੀ ਮਿਹਨਤ ਹੁੰਦੀ ਹੈ, ਠੀਕ ਹੈ? ਅਤੇ ਥੋੜ੍ਹਾ ਜਿਹਾ ਇਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਰਹੂਗਾ। ਲਾਈਕ ਕਰਿਆ ਕਰੋ, ਅਤੇ ਜੇਕਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਕੋਈ ਸਪੈਸ਼ਲ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਿਓ ਜੀ, ਠੀਕ ਹੈ? ਥੈਂਕ ਯੂ।